ਸਾਡੇ ਇਲਾਕੇ ਚ ਕਾਫੀ ਫਨਕਾਰ ਥੀ ਗਏ ਜੀ। ਇੱਕ ਫਨਕਾਰ ਨੂੰ ਮੈਂ ਆਖਿਆ ਉਹ ਤੈਨੂੰ ਕਹੇ ਮੌਸੀਕੀ ਤੇ ਲਾਇਆ ਸਰਸਰਾ ਬਸ ਬਸ ਅੱਛਾ ਉਹ ਤੈਨੂੰ ਕਹੇ ਮੌਸੀਕੀ ਤੇ ਲਾਇਆ ਸਰ ਵਨ ਮੈਨ ਸ਼ੋ ਏ ਮਜ਼ਾ ਆਇਆ ਉਹ ਤੈ ਮੌਸੀਕੀ ਦਾ ਤਖਤਾ ਚਾਇਆ ਉਹ ਸਾਰਾ ਡੰਗੁਰ ਢੋਰ ਵਿੰਜਵਾਇਆ ਤੇਰਾ ਹਾਲੇ ਵੀ ਪਿੱਛੇ ਪਕਾਇਆ ਤੇਰਾ ਪਿਓ ਨਰਾਜ਼ੇ ਉਹ ਤੇਰੀ ਮਾਂ ਨਰਾਜ਼ੇ ਤੇਰਾ ਪਿਓ ਨਰਾਜ਼ੇ ਉਹ ਤੇਰੀ ਮਾਂ ਨਰਾਜ਼ੇ ਤੈਨੂੰ ਕਹੇ ਮੌਸੀਕੀ ਤੇ ਲਾਇਆ ਬੜੀਆਂ ਆਵਾਜ਼ਾਂ ਸਾਡੇ ਇਲਾਕੇ ਚ ਬੜੇ ਅਜੀਬ ਆਵਾਜ਼ਾਂ ਅੱਲਾ ਪਾਕ ਖੁਸ਼ ਰੱਖੇ ਸਲਾਮਤ ਰੱਖੇ। ਯਾਸਰ ਮੁਸਤਖੈਲ ਵੀ ਸਾਡੇ ਬੜੇ ਅੱਛੇ ਫਨਕਾਰ ਹਨ। ਈਹਰੀ ਸਾਡੇ ਇਲਾਕੇ ਚ ਅਤੌਲਾ ਖਾਨ ਈਸਖੈਲ ਵੀ ਉਹ ਵੀ ਬੜੇ ਅੱਛੇ ਫਨਕਾਰ ਹਨ ਬਹੁ ਅੱਛੇ ਫਨਕਾਰ ਹਨ ਕਿ ਜ਼ਮਾਨਾ ਜੋ ਵੀ ਕਹੇ ਉਸਕਾ ਇਤਰਾਮ ਨਾ ਕਰ ਜਿਸੇ ਜ਼ਮੀਰ ਨਾ ਮਾਨੇ ਉਸੇ ਸਲਾਮ ਨਾ ਕਰ ਮੈਂ ਸ਼ੌਕੀਆ ਫਨਕਾਰ ਹੂੰ ਲਾਲਾ ਦਾ ਮੈਂ ਸ਼ੌਕੀਆ ਫਨਕਾਰ ਹਾਂ 15 ਲੱਖ ਰੁਪਈਆ ਗਿੰਦਾ ਹੈ ਅੱਲਾ ਪਾਕ ਨੂੰ ਹੱਕ ਸਮਝਾਵੇ 15 ਲੱਖ ਚ 2 ਮਸੀਤਾਂ ਬਣ ਸਕਦੀਆਂ ਹਨ 4-5 ਬੱਚੀਆਂ ਦੀਆਂ ਸ਼ਾਦੀਆਂ ਥੀ ਸਕਦੀਆਂ ਹਨ 15 ਲੱਖ ਜਿਹੜਾ ਤਾਂ ਜਿੰਦਾ ਜਨਾਬ ਅੱਲਾ ਉਸਨੂੰ ਖੁਸ਼ ਰੱਖੇ। ਔਰ ਜਨਾਬ ਕਾਫੀ ਮੌਸੀਕੀ ਆ ਗਈ ਏ ਸਮਝ ਨਹੀਂ ਆਉਂਦੀ ਮੌਸੀਕੀ ਕਿਤੇ ਵੇਂਦੀ ਪਈ ਏ ਪੁਰਾਣੇ ਦੌਰ ਦੇ ਵਿੱਚ ਪਠਾਣਾ ਖਾਨ ਆਈ ਅੱਲਾ ਉਸਨੂੰ ਜੰਨਤ ਨਸੀਬ ਕਰੇ ਛੀਣਾ ਛਣੀ ਦਾ ਯਾਰ ਛੀਣਾ ਛਣੀ ਦਾ ਯਾਰ ਬੱਚੇ ਅੱਲਾ ਵਾਲੀ ਤਾਰ ਬੱਚੇ ਮੁਰਸ਼ਦ ਵਾਲੀ ਤਾਰ ਬੱਚੇ ਸਾਈਆਂ ਵਾਲੀ ਤਾਰ ਛੀਣਾ ਛਣੀ ਦਾ ਯਾਰ ਛੀਣਾ ਛਣੀ ਦਾ ਯਾਰ ਬੜੇ ਅੱਛੇ ਫਨਕਾਰ ਪਠਾਣਾ ਖਾਨ ਇਸਕਾ ਛੀਣਾ ਛੜਨ ਨਾ ਦੇਦਾ ਇਸਕਾ ਛੀਣਾ ਛੜਨ ਨਾ ਦੇਂਦਾ ਹੀ ਗੱਦਾ ਕਰ ਮਸਤ ਕਰੇਂਦਾ ਹੁੰਦਾ ਹਾਲ ਪਿਆ ਛੀਣਾ ਛਣੀ ਦਾ ਯਾਰ ਛੀਣਾ ਛਣੀ ਦਾ ਯਾਰ ਅੱਜ ਕੱਲ੍ਹ ਦੀ ਮੌਸੀਕੀ ਇਹ ਛੀਣਾ ਕਿਉਂ ਆਖਦੇ ਹਨ ਜੀ ਇਹ ਬੰਦਾ ਹੈ ਜੀ ਉਖਲੀ ਅਤੇ ਮੋਲਾ ਯਾਨੀ ਕਿ ਬੰਦਾ ਛਣੀਂਦਾ ਰਹਿੰਦਾ ਹੈ ਵੱਤ ਵੀ ਵਿੱਚ ਰੋੜਾ ਰਾਹ ਵੈਂਦਾ ਵੱਤ ਹੀ ਬੰਦਾ ਕੁਤਾਈ ਰਾਹ ਆਉਂਦੀ ਹੈ ਅਸਾਂ ਲੋਕ ਵੱਤ ਵੀ ਆਖਦੇ ਹਾਂ ਇਹ ਕੰਮੀ ਹੈ ਇਹ ਲੁਹਾਰ ਹੈ ਇੱਧਰ ਖਾਣ ਹੈ ਇਸੇ ਗੱਲ 'ਚ ਕੰਮੀ ਰਾਹ ਆਉਂਦੀ ਹੈ ਸ਼ਾਇਰੀ ਬੜੀ ਅਜੀਬ ਥੀ ਗਈ ਹੈ ਇਕਬਾਲ ਵਤਾ ਖੈਲ ਵੀ ਮੇਰਾ ਯਾਰ ਲੰਮਿੰਦਾ ਇਹ ਕੁੰਭਾਰ ਲੰਮਿੰਦਾ ਉਹ ਮੇਰੀ ਸੱਸ ਲੰਮਿੰਦੀ ਉਹ ਮੇਰਾ ਸਹੁਰਾ ਲੰਮਿੰਦਾ ਇਹ ਲੁਹਾਰ ਲੰਮਿੰਦਾ ਫਨਕਾਰ ਲੰਮੇ ਇਹ ਜੋ ਹਾਲਾਤ ਹਨ। ਔਰ ਉਸ ਤੋਂ ਬਾਅਦ ਜਨਾਬ ਹਰ ਸ਼ਾਦੀ 'ਤੇ ਸਾਡੇ ਪਠਾਣ ਇਹ ਜਿਹੜੇ ਖਟਕੀ ਆਦਿਆਂ ਪਠਾਣ ਆਦਿਆਂ ਅੱਲਾ ਪਾਕ ਇਹਨਾਂ ਨੂੰ ਹੱਕ ਸਮਝਾਵੇ ਸਾਰਾ ਕੰਮ ਹੀ ਕਰਨ ਲੱਗ ਗਏ ਉਹਨਾਂ ਵਾਸਤੇ ਵੀ ਅਸੀਂ ਆਈਟਮ ਕੀਤੇ ਚੰਗੇ ਪਿਆ ਖੰਗੇ ਪਿਆ ਖਾਨ ਜੇ ਸ਼ਹੀਦ ਖਾਨ ਨਾਰਾਜ਼ ਤਾਂ ਨਹੀਂ ਬੈਠਾ ਪਰ ਤੈਨੂੰ ਕਰ ਬੈਠੇ ਚੰਗੇ ਪਿਆ ਖੰਗੇ ਪਿਆ ਖਾਨ ਜੇ ਥਾਵੇ ਪਿਆ ਉਕਾ ਨਾ ਥਾਵੇ ਖਾਨ ਜੋਏ ਤਲ ਤਰਾਸ਼ਾ ਖਿਲ ਪਤਾਸ਼ਾ ਖਾਨ ਜੋਏ ਦਗਾ ਦਗਾ ਵਈ ਵਈ ਖਾਨ ਜੋਏ ਤੱਲੇ ਖੇਡੇ ਉੱਤੇ ਖੇਡੇ ਖਾਨ ਜੋਏ ਆਜ਼ਾਦੀ ਵੀ ਅੱਲਾ ਪਾਕ ਖੁਸ਼ ਰੱਖੇ ਤੈਨੂੰ ਸਮਝ ਮਸੀਦ ਤੇ ਦਿੱਤੇ ਨਹੀਂ ਜ਼ੁਬੈਰ ਖਾਨ ਜੀ ਸਰ ਜੀ ਸਰ ਤੁਸੀਂ ਪਠਾਣ ਦਾ ਨਾ ਜੀ ਮਿਹਰਬਾਨੀ ਜੀ ਇਹ 1000 ਰੁਪਏ 500 ਗਿਰਤਾ ਨੇ ਬੜੀ ਮਿਹਰਬਾਨੀ ਕਿਉਂ ਪਸ਼ਤੂਨਾਂ ਦਾ ਉਹ ਮੈਂ ਗਿੱਲਾ ਕਰਾਂ ਜਿੱਥੇ ਮਿਲੇ ਉਹਨਾਂ ਨੂੰ ਮੈਂ ਛਿੱਲਾ ਕਰਾਂ ਹਾਏ ਛਿੱਲਾ ਕਰਾਂ ਰਸ ਕੀ ਮਾਫ ਜੀ ਕਿਉਂਕਿ ਸਾਰੇ ਇਹ ਪਠਾਣ ਸਾਰਾ ਕੰਮ ਕਰਨ ਲੱਗ ਗਏ ਬਹੁਤ ਸ਼ੁਕਰੀਆ ਬੜੀ ਮਿਹਰਬਾਨੀ ਫਨਕਾਰ ਅੱਜ ਕੱਲ੍ਹ ਸਾਡੇ ਉਹ ਜ਼ਿਆਦਾ ਇੱਥੇ ਹਨ ਲੇਕਿਨ ਉਸਦੇ ਬਾਵਜੂਦ ਵੀ ਦੋਸਤੋ ਕਿ ਗਰੀਬ ਆਦਮੀ ਜੰਮਾ ਹੀ ਨਾ ਹੋਵੇ ਗਰੀਬ ਦੀ ਟੱਬਰੀ ਕਿੰਨੇ ਗੁਫ਼ਤਗੂ ਕਰਦੀ ਏ ਤੇ ਅਮੀਰ ਦੀ ਟੱਬਰੀ ਆਦੀ ਏ ਸੁਲਮਾਨ ਕੀ ਅੱਬੂ ਕੱਲ੍ਹ ਕਾਲਾ ਬਾਗ ਜਾਏਂਗੇ ਸ਼ਾਪਿੰਗ ਕਰੇਂਗੇ ਆਈਸਕ੍ਰੀਮ ਖਾਏਂਗੇ ਔਰ ਬੱਚੋਂ ਕੇ ਲੀਏ ਕੁਛ ਖਰੀਦੇਂਗੇ ਸਾਡੀਆਂ ਟੱਬਰੀਆਂ ਪਤਾ ਕਿਆ ਆਦੀਆਂ ਦੇਖੋ ਰਾਣੀ ਦੇ ਪਿਓ
کلچر کلٹے مائی تا مالی کپور تے پھراواں اے حالات امیر آدمی دی بچے دی تہ رہن 50 دیک اور جناب کھانے گوئیے یاسر موسی خیلوی تے غریب آدمی ٹبری کول پوچھتا رہندا ہے دیکھاں خجڑن دی ماں دیکھاں ہن 11 سال دا چھوڑ تھی گئے کو سستا نائی لبھاں آتے کو چنگا جا ڈھدائن تہور دا بلاؤں تھا او جی چھوڑ کول پوچھ دین پتر تینو تہور بلاؤں نا باب آتی تو آبادی میرا بیچی پوزی بیچی پوزی شوتا غریب آدمی جمعی نہ ہویا گا لے کے غریب آدمی میں گیا ہک ٹھلے جائے بندے کولو ملو کولو ملو کو کھان جا ملازم ہوندہ ہے اس نو گھٹیں دا پی ہوندہ ہے تے تلو ملو صاحب دی مسکال نکل وین دیئے ہون کیونکہ وہ غریب ہوندہ ہے غریب ہوتی گا لے جی حسن دی نہیں گا وہ شوتا سوچ کے آدھا ہے ہسدہ نہیں سوچ کے آدھا ہے مدو تھی میں ملو صاحب میرے خیال ہے تیری صحت ٹور پئی ہے تیری صحت ٹور پئی ہے کیونکہ وہ شوتا غریب ہوندہ ہے مسکین ہوندہ ہے اللہ پاک جناب اتنا غربتی نہ ہوئے سارے ہون کئی بندے اٹھے نے ساری راہ سارے مرزاد ہیں دولان لہن روزہ جگین دول وگین تے کہیں کل وینن چاند رات نو سرداریاں کہیں میں پورا مہینہ جگائے منو کچھ تسا لو او آدھن او کھوتی دا بچہ جہیں روزے رکھنے آن انہاں نو تے جگائے ہو ویا تو جو 12 بجے میرے کو آکھلو نائیں ماں کان آکھلو نائیں اندرو تتی چھوڑی لا دیندا سی تے گل اے کہ اللہ پاک تھانو سلامت رکھے جی سر سید خان بیٹیاں اللہ پاک خوش رکھے تے میں پابند چ کیتے بڑی مہربانی بہت شکریہ دسے بسم اللہ جی آپ کی تعاون کا بہت شکریہ اللہ پاک سلامت گل پھلا دا ہاروے سارے لیڈر بڑے کول مرے نے میرا چال بھائی انشاءاللہ تھوڑے نوکریاں لوا دے سا انشاءاللہ تھوڑے جتنے بھی بھٹکے ان خو کٹوا کے دفنا دے سا اللہ خوش رکھے عمران خان بڑا اچھا انسان ہے پاکستانی ہو میں تمہیں طاقت دینا چاہتا ہوں میں طاقت تبدیلی دسے نوکریاں لوے نہیں تا دسے جناب عامر خان صاحب ویڈیو کیمرہ میں لالا